सत श्री अकाल जी, मैं हाँ नाजिश मान। तो वूमेंस डे स्पैशल दे विच अज मैं थोनू मिलान जा रही हाँ उस वूमेन दे नाल जिसने छोटी जी उम्र दे विच ही बहुत सारिया अचीवमेंट्स नू हासिल किया। जी हाँ, मैं गल कर रही हाँ निकीत कौर ढिल्लों की, जिन्हां ने अपनी लाइफ दे विच इन्नियां सारिया प्रॉब्लम्स के बावजूद भी अपनी लाइफ की हर वो अचीवमेंट नू हासिल किया। जी हाँ, अज के दिन के लिए निकीत कौर ढिल्लों के नाल मिलवानी हाँ, आओ फिर चलिए। सो जिवें कि थोनू मैं दस्या सीगा कि मेरे नाल होएगी प्यारी जी क्यूट जी निकीत ढिल्लों। हाय निकीत। हाय, मैं ठीक। सत श्री अकाल आंटी जी। सत श्री अकाल। सो मैनू बहुत चंगा लग रहा निकीत थोड़े नाल अज मिल के, बिकॉज सारे ने इन्हों रील तो रियल लाइफ से तो कभी नहीं देखा होना, रील लाइफ से ही इन्हों सारे ने देखा होएगा। तो अज मैं थोड़ा सारे मिलवाण जा रही इन्हों रियल परसनैलिटी के ना। सो एक भोली जी प्यारी जी जी कुड़ी है वो तेरे सामने बैठी है। सो निकीत, फर्स्ट जोड़ा क्वेश्चन है वो मतलब किसी को नहीं पता है कि थोड़ा बैकग्राउंड की है। सो थोड़ी स्टार्टिंग जी हैगी है, थोड़ी स्कूलिंग जी है वो कितों की है और कितों के रहने वाले? मैं काफ़ी अपना बचपन केनिया स्पेंड किया है, अफ्रीका। साड़ी सारी फैमिली उत्थे सीगी ते 2009 असी इंडिया आ गए। फिर उदो तो मैं मोहाली अपनी स्टडीज कंप्लीट की है डून इंटरनेशनल स्कूल तो। ते आंटी थानू भी पूछांगी कि किदा दा बच्चा सी, मतलब स्कूल दे विच शरारती बच्चा सी या जिस तरह दा हुन है भोलू जिहा उदां दा ही सी? बचपन तो ही सी तो बहुत भोलू है ना, वैसे स्टडीज च तो बहुत क्लेवर सी। ते एक्टिंग वगैरह दा इहनू बचपन तो शौक सी। उत्थे केनिया जब भी असीं टीवी ऑन करदे सीगे इसनू ऐ लगदा सी शायद टीवी दे अंदर ही बंदे है। इसने उदे उसे वक्त रोना स्टार्ट कर देना कि ओपन इट मम्मी आई वांट टू गो इनसाइड, आई वांट टू गो इनसाइड। दैट्स ग्रेट। फिर एक दिन मैं टीवी पिछों खोल के इसनू क्या नाउ गेट इन, फिर इसनू पता चलिया। वाओ, मतलब ऐ ते बहुत मदर वालों ये बड़ा अच्छा जे कह सकदे ना कि मम्मी ने बड़ा वधिया तरीके दे नाल एक्सप्लेन करता कि चलो हुण इहनू खोल दित्ता ते चले जाओ अंदर। मम्मी का सपोर्ट हमेशा तो रहा है। स्कूल च मैं बहुत ज्यादा शांत ते अच्छी सीगी, बट मम्मी तो मैं बहुत कुट खादी है। मम्मी ने दो तीन बार जाके मेरे प्रिंसिपल ने शिकायत भी लाई है, ते अगे मेरे प्रिंसिपल ने कहा नहीं निकी ऐसे नहीं कर सकती, शी सच अ गुड चाइल्ड। मतलब जिन्या शैतानियां करनी है इन्हें घर कर लेना, बट आउटसाइड एकदम मैं शरीफ और शांत बच्चा बन जाती। क्या बात है, मतलब ऐसा वही है ना कि देखिए मैं थोड़ा क्या सीखा ना, मैं निकीत दे बारे सारिया गल्ला कढ़वाऊंगे। इस चेहरे के पीछे और भी बहुत कुछ है। अच्छा निकीत, जिवें कि आंटी ने भी दस्सिया कि तुसी घरे शरारती हुंदे सीगे, लेकिन स्कूल दे विच तुसी अच्छा मेंटेन किया होया, स्टडी च किदां दी सीगी निकीत? स्टडी च मैं 10th च भी मोहाली टॉप किया है, न्यूज़ पेपर च भी पिक्चर आई सी। ते स्टडीज च मैनूं हमेशा तो इंटरस्ट सीगा, ते मैनूं पढ़ना वधिया लगदा सीगा। मैं बेसिकली कॉन्सेप्ट समझदी सीगी, मतलब वो रट्टे लाने वाली चीज नहीं सीगी। ते मैनू पढ़ाई बहुत वधिया लगदी सीगी जी। ते मैं पायलट बनना सीगा, बट किते ना किते मैं डैड दी डेथ तो बाद फिर वो चीज नहीं मैं कंटिन्यू कर पाई, क्योंकि फैमिली दी रिस्पॉन्सिबिलिटीज। बाकी मेरा एक्टिंग करियर भी वधिया स्टार्टअप हो गया सीगा जी, जी। हाँ, मैं पायलट जरूर बनूंगी कदे ना कदे जाके। बिल्कुल बिल्कुल जी, पढ़ाई च अच्छी सी जी। जिवें आंटी निकीत ने अपने डैड दा जिक्र किया, सो किन्ना मुश्किल सीगा और किन्ना टाइम हो गया उना तो बिना थानू, और किन्ना मुश्किल सीगा लाइफ नू अगे लेके जाना? उना दी डेथ हुई है मई 2017 च। ओके। ते उस तो बाद काफ़ी सानू प्रॉब्लम्स फेस करनिया पईयां। ए 17 साल दी सीगी जद उना दी डेथ हुई, बट 17 साल च ही इसने स्टार्टअप ले लिया आपदा। पहला सब तो पहला गाना इसनों आई थिंक अक्टूबर नवंबर 2017 च डैड की डैथ तो बाद उस वक्त मिल गया सी। उस तो बाद फिर हौली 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 चलो पहला गाणिया का दौर शुरू होया, फिर फिल्म मिली, फिर दो फिल्म होर मिलिया जी। बिल्कुल, जो जो कहें कि जिंदगी दे विच जो कमी है वो असी पूरी तो नहीं कर सकते हैं, पर किते ना किते जिवें निकीत है, निकीत की मेहनत ने वह सारिया चीज़ा जड़िया ने भुला देती हैं। सो निकीत एक प्यारी जी जी कुड़ी है निकीत ढिल्लों, वो बहुत सारे लड़कियां दे दिलों दे विच धड़कदी है। सॉरी आंटी, तुहाडे सामने गल कह रही हां, पर सच्चाई है। आई एम प्राउड, बिल्कुल, बट ये सच्चाई है। सो निकीत, मतलब किस तरह का कह सकते हैं कि ड्रीम किदा दा है निकीत दा, और की सोचती है कि
ਜਿਹੜਾ ਉਹਨਾਂ ਦਾ ਕਹਿੰਦੇ ਨੇ ਨਾ ਕਿ ਸੁਪਨਿਆਂ ਦਾ ਰਾਜ ਕੁਮਾਰ ਕਿੱਦਾਂ ਦਾ ਹੋਣਾ ਚਾਹੀਦਾ? ਮੈਂ ਐਸ ਸੱਚ ਕਦੇ ਸੋਚਿਆ ਨਹੀਂ ਕਿ ਮੇਰਾ ਰਾਜਕੁਮਾਰ ਕਿਹੋ ਜਿਹਾ ਚਾਹੀਦਾ, ਕਿਉਂਕਿ ਜਦ ਆਪਾਂ ਕੋਈ ਚੀਜ਼ ਸੋਚਦੇ ਹਾਂ ਕਿ ਮੈਨੂੰ ਆਹ ਚਾਹੀਦਾ, ਫਿਰ ਬਹੁਤ ਸਾਰੀ ਅੱਛੀ ਆਪਸ਼ਨਸ ਆਉਂਦੀਆਂ, ਬਟ ਅਸੀਂ ਉਹਦੇ 'ਚ ਹੀ ਰਹਿ ਜਾਂਦੇ ਕਿ ਨਹੀਂ ਮੈਨੂੰ ਤਾਂ ਇਹੋ ਜਿਹਾ ਚਾਹੀਦਾ। ਬਿਲਕੁਲ। ਅਤੇ ਹਾਂ, ਜਦ ਵੀ ਰਾਈਟ ਇਨਸਾਨ ਜੋ ਵੀ ਹੋਊਗਾ, ਇੱਕ ਵਾਈਬ ਹੋਊਗੀ ਜਿਹੜੀ ਮੈਚ ਹੋਊਗੀ, ਹੈ ਨਾ। ਇੱਕ ਚੀਜ਼ ਮੈਨੂੰ ਹੈਗਾ ਵੀ ਜਿਵੇਂ ਮੇਰੇ ਡੈਡ ਮੇਰਾ ਧਿਆਨ ਰੱਖਦੇ ਸੀਗੇ, ਤਾਂ ਮੈਂ ਚਾਹੁੰਦੀ ਹਾਂ ਵੀ ਜੋ ਵੀ ਮੇਰਾ ਪਾਰਟਨਰ ਹੋਵੇ ਜਾਂ ਜੋ ਵੀ ਹੋਵੇ, ਹੈ ਨਾ, ਕਿਤੇ ਨਾ ਕਿਤੇ ਉਹਦੀ ਮਤਲਬ ਉਹ ਦਾ ਨੇਚਰ ਮੇਰੇ ਡੈਡ ਵਰਗਾ ਹੋਵੇ, ਤੇ ਉਹ ਮੇਰੀ ਕੇਅਰਿੰਗ ਕੇਅਰ ਵੀ ਉਵੇਂ ਕਰੇ। ਉਵੇਂ ਹੀ ਕਰੇ, ਬਿਲਕੁਲ ਬਿਲਕੁਲ, ਕਿਉਂਕਿ ਹਰ ਲੜਕੀ ਦਾ ਜਿਹੜਾ ਸੁਪਨਾ ਹੁੰਦਾ ਉਹ ਇਹੀ ਹੁੰਦਾ ਹੈ ਕਿ ਉਹਨਾਂ ਦਾ ਜਿਹੜਾ ਲਾਈਫ ਪਾਰਟਨਰ ਹੋਵੇ ਜਾਂ ਤਾਂ ਉਹਨਾਂ ਦੇ ਡੈਡ ਵਰਗਾ ਬਿਲਕੁਲ ਹੋਣਾ ਚਾਹੀਦਾ ਅਤੇ ਜਾਂ ਉਹਨਾਂ ਦੇ ਬ੍ਰਦਰ ਵਰਗਾ, ਕਿਉਂਕਿ ਇਹ ਦੋ ਹੀ ਪਰਸਨੈਲਿਟੀਜ਼ ਹੁੰਦੀਆਂ ਨੇ ਜਿਹੜੀ ਲਾਈਫ ਦੇ ਵਿੱਚ ਇੰਨਾ ਜ਼ਿਆਦਾ ਤੁਹਾਡੇ ਲਈ ਚੰਗਾ ਕਰਦੀਆਂ ਨੇ, ਤਾਂ ਤੁਸੀਂ ਸੋਚਦੇ ਹੋ ਕਿ ਜਿਹੜਾ ਉਹਨਾਂ ਦੀ ਲਾਈਫ ਦੇ ਵਿੱਚ ਜੁੜਨ ਵਾਲਾ ਪਰਸਨ ਹੈ ਉਹ ਵੀ ਉਹਨਾਂ ਦੇ ਲਈ ਉਨਾ ਹੀ ਚੰਗਾ ਕਰੇ। ਸੋ ਆਈ ਹੋਪ ਕਿ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਹੀ ਹੋਣ। ਸੋ ਨਿੱਕੀ, ਜਿਵੇਂ ਫਸਟ ਤੁਹਾਨੂੰ ਮੈਂ ਇਹ ਚੀਜ਼ ਹੀ ਪੁੱਛਣਾ ਚਾਹਾਂਗੀ ਕਿ ਜਿਵੇਂ ਕਹਿੰਦੇ ਨੇ ਕਿ ਛੋਟੀ ਏਜ ਦੇ ਵਿੱਚ ਇੱਕ ਲੰਬੀ ਛਲਾਂਗ ਲਗਾਉਣਾ, ਹੈ ਨਾ, ਉਹ ਕਿਸ ਤਰ੍ਹਾਂ ਦਾ ਫੀਲ ਹੋਇਆ ਜਦੋਂ ਤੁਹਾਨੂੰ ਫਸਟ ਜਿਹੜਾ ਚਾਂਸ ਮਿਲਿਆ ਸੀਗਾ? ਐਕਚੁਅਲੀ ਮੈਨੂੰ ਜਿਵੇਂ ਮੰਮੀ ਨੇ ਦੱਸਿਆ, ਹੈ ਨਾ, ਸਟਾਰਟਿੰਗ ਤੋਂ ਹੀ ਬਹੁਤ ਜ਼ਿਆਦਾ ਕਰੇਜ਼ ਸੀਗਾ, ਅਤੇ ਟੱਚਵੁੱਡ ਮੇਰੇ ਮੋਮ ਨੇ, ਮੇਰੇ ਡੈਡ ਨੇ ਮੈਨੂੰ ਹਮੇਸ਼ਾ ਬਹੁਤ ਜ਼ਿਆਦਾ ਸਪੋਰਟ ਕੀਤਾ। ਅਤੇ ਜਦ ਤੁਹਾਨੂੰ ਕਰੋ ਇੱਕ ਸਪੋਰਟ ਮਿਲਿਆ ਹੁੰਦਾ ਹੈ ਨਾ, ਮੰਮੀ ਡੈਡੀ ਤੁਹਾਡੇ 'ਚ ਬਹੁਤ ਬਿਲੀਵ ਕਰਦੇ ਕਿ ਹਾਂ ਸਾਡਾ ਬੱਚਾ ਕਰੂਗਾ, ਫਿਰ ਆਈ ਥਿੰਕ 90% ਤੁਹਾਡੇ ਪ੍ਰੋਬਲਮਸ ਉੱਥੇ ਹੀ ਸੋਲਵ ਹੋ ਜਾਂਦੀਆਂ। ਕੱਲ੍ਹ ਨੂੰ ਤੁਸੀਂ ਸਕਸੈਸਫੁੱਲ ਹੁੰਦੇ ਹੋ, ਨਹੀਂ ਹੁੰਦੇ ਹੋ, ਯੂ ਆਲਵੇਜ਼ ਹੈਵ ਯੂਅਰ ਫੈਮਿਲੀ ਐਟ ਦ ਬੈਕ। ਅਤੇ ਫਸਟ ਟਾਈਮ ਜਦ ਗਾਣਾ ਮਿਲਿਆ ਸੀਗਾ, I don't know how to explain, but I was very happy. But ਮੈਂ ਚਾਹੁੰਦੀ ਸੀਗੀ ਕਿ ਉਹ ਗਾਣਾ ਡੈਡ ਵੀ ਦੇਖਣ, ਕਿਉਂਕਿ ਆਈ ਰਿਮੈਂਬਰ ਐਵਰੀ ਟਾਈਮ ਆਈ ਯੂਸ ਟੂ ਅਚੀਵ ਸਮਥਿੰਗ ਇਨ ਸਕੂਲ ਐਂਡ ਕੁਛ ਵੀ ਅਵਾਰਡ ਮਿਲਦਾ ਸੀ, ਮੈਡਲ ਮਿਲਦਾ ਸੀ, ਹੈ ਨਾ, ਪੜ੍ਹਾਈ 'ਚ ਅੱਛਾ ਕਰਦੀ ਸੀ, ਅਤੇ ਡੈਡ ਦਾ ਡਾਇਲੋਗ ਹੁੰਦਾ ਸੀ ਹਮੇਸ਼ਾ ਗੋਡ ਬਲੈਸ ਯੂ। ਤਾਂ ਮੈਂ ਚਾਹੁੰਦੀ ਸੀ ਜਦ ਗਾਣਾ ਆਵੇ ਡੈਡ ਦੇਖਣ ਅਤੇ ਉਹ ਸੇਮ, ਹੈ ਨਾ, ਮੈਨੂੰ ਬੋਲਣ, ਉਹ ਚੀਜ਼ ਮੈਂ ਮਿਸ ਕੀਤੀ। ਬਟ ਆਈ ਫੈਲਟ ਪ੍ਰਾਊਡ ਕਿ, ਹੈ ਨਾ, ਡੈਡ ਜਿੱਥੇ ਵੀ ਹੈਗੇ ਉਹ ਦੇਖ ਕੇ ਖੁਸ਼ ਹੋ ਰਹੇ ਹੋਣੇ ਕਿ ਮਾਈ ਡੌਟਰ ਹੈ ਸਟਾਰਟਡ ਐਂਡ ਬਹੁਤ ਅੱਗੇ ਜਾਊਗੀ। ਆਈ ਹੋਪ ਸੋ। ਬਿਲਕੁਲ ਬਿਲਕੁਲ ਨਿਕੀਤ, ਮੈਂ ਜ਼ਰੂਰ ਤੁਹਾਨੂੰ ਕਹਿਣਾ ਚਾਹਾਂਗੀ ਕਿ ਇੱਕ ਲੜਕੀ ਅਗਰ ਇਸ ਤਰੀਕੇ ਦੇ ਨਾਲ ਆਪਣੇ ਫੈਮਿਲੀ ਨੂੰ ਪ੍ਰਾਊਡ ਕਰਦੀ ਹੈ ਔਰ ਕੋਈ ਸਪੋਰਟ ਨਾ ਹੋਣ ਦੇ ਬਾਵਜੂਦ, ਤਾਂ ਸੀਰੀਅਸਲੀ ਇੱਕ ਪ੍ਰਾਊਡ ਗਰਲ ਹੋ ਤੁਸੀਂ। ਇੱਕ ਮਦਰ ਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਉਹਨਾਂ ਕੋਲ ਇੰਨੀ ਪਿਆਰੀ ਲੜਕੀ ਹੈ ਔਰ ਹਮੇਸ਼ਾ ਸਪੋਰਟ। ਈਵਨ ਮੈਂ ਤੁਹਾਨੂੰ ਵੀ ਆਂਟੀ ਕਹਿਣਾ ਚਾਹਾਂਗੀ ਕਿ ਬਹੁਤ ਵਾਰ ਕੀ ਹੁੰਦਾ, ਅਸੀਂ ਜਦੋਂ ਗਰਲਸ ਕਿਤੇ ਨਾ ਕਿਤੇ ਸਟੈਪ ਲੈਂਦੀਆਂ ਨੇ ਨਾ, ਅਤੇ ਉਹਨਾਂ ਦੀਆਂ ਮਾਵਾਂ ਕਿਤੇ ਨਾ ਕਿਤੇ ਕੰਟਰੋਲ ਕਰ ਦਿੰਦੀਆਂ, ਜਿਵੇਂ ਕਿ ਅਕਸਰ ਹੁੰਦਾ ਹੀ ਹੈ ਜਦੋਂ ਕਿਸੇ ਦਾ ਵਿਆਹ ਵੀ ਹੁੰਦਾ ਹੈ ਨਾ, ਅਤੇ ਉਹਨਾਂ ਦੀਆਂ ਮਾਵਾਂ ਆਪਣੀ ਬੇਟੀਆਂ ਨੂੰ ਇਹ ਕਹਿ ਦਿੰਦੀਆਂ ਨੇ ਕਿ ਹੁਣ ਉਹੀ ਤੇਰਾ ਘਰ ਹੈ, ਇੱਥੋਂ ਤੂੰ ਜਾ ਰਹੀ ਹੈ, ਉੱਥੇ ਜਾ ਕੇ ਵੋਟੀ ਬਣ ਕੇ ਜਾ ਰਹੀ ਹਾਂ ਅਤੇ ਭਾਵੇਂ ਲਾਸਟ 'ਚ ਪਰ ਵਾਪਸ ਨਹੀਂ ਆਉਣਾ। ਪਰ ਮੈਂ ਸਾਰੀਆਂ ਮਦਰਸ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਆਪਣੀ ਬੇਟੀ ਦੀ ਸਪੋਰਟ ਬਣੋ, ਉਹਨਾਂ ਨੂੰ ਇਹ ਕਦੀ ਨਾ ਬੋਲੋ ਕਿ ਜਾ ਰਹੀ ਹੋ ਅਤੇ ਉੱਥੇ ਹੀ ਰਹੋ, ਪਰ ਜਦੋਂ ਲੋੜ ਪਏ ਉਹਨਾਂ ਨੂੰ ਇਹ ਜ਼ਰੂਰ ਕਹੋ ਕਿ ਮੈਂ ਪਿੱਛੇ ਹੀ ਖੜੀ ਹਾਂ। ਬਹੁਤ ਵਾਰ ਆਏ ਹੋਏ ਆ, ਹਮੇਸ਼ਾ ਕਹਿੰਦੇ ਹੋ, ਬਹੁਤ ਵਾਰ ਆਏ ਹੋਏ ਆ, ਜਿਵੇਂ ਸਕੂਲ 'ਚ ਵੀ ਜੇ ਮੈਂ ਲੜ ਕੇ ਆਉਂਦੀ ਸੀ, ਹੈ ਨਾ, ਮੈਂ ਕਿਉਂਕਿ ਸਕੂਲ 'ਚ ਬਹੁਤ ਸ਼ਾਂਤ ਸੀ, ਮੈਂ ਕੁੱਟ ਖਾ ਕੇ ਆ ਜਾਂਦੀ ਸੀਗੀ, ਅਤੇ ਮੰਮੀ ਹਮੇਸ਼ਾ ਮੈਨੂੰ ਬੋਲਦੀ ਸੀ, ਨਹੀਂ ਤੂੰ ਕੁੱਟ ਖਾ ਕੇ ਕਿਵੇਂ ਆਈ, ਤੂੰ ਜਾ ਵਾਪਿਸ ਮੈਨੂੰ ਮਾਰ ਕੇ। ਮੰਮੀ ਨੇ ਕਈ ਵਾਰ ਮੇਰੇ ਵਾਸਤੇ ਕਿ, ਹੈ ਨਾ, ਕੋਈ ਮੈਨੂੰ ਨਾ ਕੁਛ ਗਲਤ ਬੋਲ ਜੇ, ਜਾਂ ਜਦ ਮੈਂ ਇੰਡਸਟਰੀ 'ਚ ਵੀ ਆਈ ਹਾਂ, ਮੰਮੀ ਨੂੰ ਹਮੇਸ਼ਾ ਐਂ ਹੁੰਦਾ ਸੀ ਵੀ ਮੇਰੀ ਕੁੜੀ ਨੂੰ ਕੋਈ ਐਕਸਪਲੋਇਟ ਨਾ ਕਰੇ, ਕਿਉਂਕਿ ਇੰਡਸਟਰੀ ਬਾਰੇ ਸਭ ਨੇ ਕਾਫੀ ਗਲਤ ਸੁਣਿਆ। ਟੱਚਵੁੱਡ ਮੇਰੇ ਨਾਲ ਕਦੇ ਕੁਛ ਗਲਤ ਨਹੀਂ ਹੋਇਆ, ਮੈਂ ਬਹੁਤ ਸੇਫਲੀ ਅਤੇ ਬਹੁਤ ਅੱਛੀ ਤਰੀਕੇ ਨਾਲ ਅੱਗੇ ਵੱਧ ਰਹੀ ਹਾਂ। ਬਟ ਹਾਂ, ਮੰਮੀ ਹਮੇਸ਼ਾ ਪ੍ਰੋਟੈਕਟਿਵ ਰਹਿੰਦੇ ਨੇ, ਹੈ ਨਾ, ਕਈ ਵਾਰ ਮੈਂ ਕਹਿੰਦੀ ਮੰਮੀ ਰਹਿਣ ਦਿਓ, ਮੰਮੀ ਕਹਿੰਦੇ ਨਹੀਂ ਐਵੇਂ ਕਿਵੇਂ। ਤਾਂ ਉਹ ਜਿਹੜੀ ਇੱਕ ਸਟਰੈਂਥ ਆ ਨਾ, ਨੋਟ ਜਸਟ ਫੋਰ ਗਰਲਸ ਬਟ ਆਈ ਥਿੰਕ ਫੋਰ ਐਵਰੀ ਚਾਈਲਡ। ਬਿਲਕੁਲ। ਕਾਫੀ ਮੁੰਡੇ ਵੀ ਹੁੰਦੇ, ਉਹਨਾਂ ਦੇ ਸੁਪਨੇ ਹੁੰਦੇ, ਉਹਨਾਂ ਨੂੰ ਫੈਮਿਲੀ ਵੱਲੋਂ ਨਹੀਂ ਸਪੋਰਟ ਮਿਲਦਾ, ਅਤੇ ਜੇ ਫੈਮਿਲੀ ਦਾ ਸਪੋਰਟ ਮਿਲ ਗਿਆ ਨਾ, ਤੁਸੀਂ ਅੱਧੀ ਜੰਗ ਉੱਥੇ ਹੀ ਜਿੱਤ ਲਈ। ਬਿਲਕੁਲ ਬਿਲਕੁਲ, ਮੈਂ ਇਹ ਗੱਲ ਨਾਲ ਬਿਲਕੁਲ ਸਹਿਮਤ ਹਾਂ। ਵੈਸੇ ਆਂਟੀ, ਜਿਵੇਂ ਬੱਚਾ ਅਗਰ ਬਾਹਰੋਂ ਖੇਲ ਕੇ ਵੀ ਆਉਂਦਾ ਹੈ ਨਾ, ਅਤੇ ਮਾਂ ਦੇ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਬੱਚਾ ਖੇਲ ਕੇ ਆਇਆ, ਹੈ ਨਾ। ਲੇਕਿਨ ਨਿਕੀਤ ਦੀ ਬੈਕ ਟੂ ਬੈਕ ਚੀਜ਼ਾਂ ਹਿੱਟ ਹੋਣ ਦੇ ਪਿੱਛੇ ਤੁਹਾਨੂੰ ਖੁਸ਼ੀ ਤਾਂ ਹੁੰਦੀ ਹੋਏਗੀ, ਲੇਕਿਨ ਹਰ ਇੱਕ ਨਵੀਂ ਚੀਜ਼ ਦੇ ਨਾਲ ਤੁਹਾਡਾ ਰਿਐਕਸ਼ਨ ਕਿੰਨਾ ਜ਼ਿਆਦਾ ਜੁੜ ਜਾਂਦਾ? ਰਿਐਕਸ਼ਨ ਬਸ ਮੈਨੂੰ ਇਹੀ ਲੱਗਦਾ ਹੈ ਕਿ ਬਸ ਬੱਚੇ ਨੂੰ ਕੰਟੀਨਿਊ ਇਸ ਤਰ੍ਹਾਂ ਅੱਗੇ ਵੱਧਦੀ ਰਹੇ, ਹੈ ਨਾ, ਅੱਛਾ ਹੋਇਆ ਇਸਨੂੰ, ਜਿਸ ਤਰ੍ਹਾਂ ਇਹਨੂੰ ਇੰਟਰਸਟ ਸੀਗਾ ਬਚਪਨ ਤੋਂ ਹੀ।
ਤੇ ਉਸ ਵਿੱਚ ਹੀ ਇਹ ਕਾਮਯਾਬ ਹੋ ਰਹੀ ਹੈ ਉਹ ਦੇਖ ਕੇ ਮੈਨੂੰ ਅੱਛਾ ਲੱਗਦਾ ਹੈ ਜੀ ਜੀ ਪਹਿਲਾਂ ਸਾਡੇ ਕਾਫੀ ਫੈਮਿਲੀ ਮੈਂਬਰਸ ਨੇ ਕਿਹਾ ਕਿ ਤੁਸੀਂ ਗਲਤ ਲਾਈਨ 'ਚ ਪਾਤਾ ਬਟ ਮੈਂ ਸੋਚਦੀ ਹਾਂ ਕਿ ਬੱਚੇ ਨੂੰ ਜਿਸ ਲਾਈਨ 'ਚ ਇੰਟਰਸਟ ਹੋਵੇ ਉਸ 'ਚ ਹੀ ਜਾਣਾ ਚਾਹੀਦਾ ਜੀ ਜੀ ਬਿਲਕੁਲ ਨਿੱਕੀ ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ ਮੈਂ ਕਹਿਣ ਲੱਗੀ ਸੀ ਮੇਰੀ ਮੋਮ ਮੇਰੀ ਬੈਸਟ ਕ੍ਰਿਟੀਕ ਆ ਹੈ ਨਾ ਹਰ ਵਾਰ ਕੋਈ ਗਾਣਾ ਰਿਲੀਜ਼ ਹੁੰਦਾ ਹੈ ਜਾਂ ਮੇਰੀ ਫਿਲਮ ਦੇ ਜਾਂ ਟ੍ਰੇਲਰਸ ਆਏ ਪ੍ਰੋਮੋਜ਼ ਆਏ ਗਾਣੇ ਰਿਲੀਜ਼ ਹੋਏ ਹੈ ਨਾ ਅਤੇ ਮੰਮਾ ਸਭ ਤੋਂ ਮਤਲਬ ਜਿਹੜੀ ਜੈਨੂਇਨ ਮੈਂ ਬੋਲੂੰਗੀ ਨਾ ਮੈਨੂੰ ਆਪਣਾ ਓਪੀਨੀਅਨ ਦਿੰਦੇ ਨੇ ਉਹ ਮੰਮਾ ਨੇ ਮੈਂ ਸੋਹਣੀ ਲੱਗ ਰਹੀ ਹਾਂ ਨਹੀਂ ਲੱਗ ਰਹੀ ਤੂੰ ਐਕਟਿੰਗ ਵਧੀਆ ਕੀਤੀ ਨਹੀਂ ਕੀਤੀ ਓਵਰ ਐਕਟਿੰਗ ਕੀਤੀ ਘੱਟ ਐਕਟਿੰਗ ਕੀਤੀ ਕਿਵੇਂ ਐਕਟਿੰਗ ਕੀਤੀ ਹਰ ਚੀਜ਼ ਮੰਮੀ ਨੇ ਦੱਸਣਾ ਹੁੰਦਾ ਗੁੱਡ ਹੈ ਉਹੀ ਹੋਣਾ ਵੀ ਚਾਹੀਦਾ ਅੱਛਾ ਨਿਕੀਤ ਕਿੰਨਾ ਹੱਥ ਹੁੰਦਾ ਮੰਮੀ ਦਾ ਜਦੋਂ ਕੋਈ ਪ੍ਰੋਜੈਕਟ ਆਉਂਦਾ ਹੈ ਅਤੇ ਕੀ ਸਲਾਹ ਹੁੰਦੀ ਹੈ ਜਾਂ ਫਿਰ ਤੁਸੀਂ ਪ੍ਰੋਜੈਕਟ ਨੂੰ ਹਾਂ ਕਰਦੇ ਹੋ ਉਸ ਤੋਂ ਬਾਅਦ ਡਿਸਕਸ ਕਰਦੇ ਹੋ ਕਿੱਥੇ ਨਾ ਕਿੱਥੇ ਹੁਣ ਜਾ ਕੇ ਪ੍ਰੋਜੈਕਟਸ ਦੀ ਡਿਸਕਸ਼ਨ ਸਾਡੇ 'ਚ ਘੱਟ ਹੁੰਦੀ ਹੈ ਟੀਮ ਨਾਲ ਜ਼ਿਆਦਾ ਹੁੰਦੀ ਆ ਬਟ ਹਾਂ ਮੈਂ ਆਪਣੇ ਪ੍ਰੋਜੈਕਟਸ ਦੀ ਜਿੰਨੀ ਗੱਲ ਹੁੰਦੀ ਹੈ ਨਾ ਮੰਮੀ ਨੂੰ ਆਈ ਗਿਵ ਇਟ ਐਸ ਅ ਸਰਪ੍ਰਾਈਜ਼ ਕਿਉਂਕਿ ਮੰਮਾ ਸਪੋਰਟ ਵਾਸਤੇ ਪੂਰਾ ਹੈਗਾ ਹੈ ਮੰਮਾ ਦਾ ਹੈ ਨਾ ਸਪੋਰਟ ਸ਼ਿਲ ਆਲਵੇਜ ਬੀ ਦੇਅਰ ਫੋਰ ਮੀ ਬਟ ਕਾਫੀ ਚੀਜ਼ਾਂ ਹੈਗੀ ਜਿਹੜੀ ਸੈਂਸ ਮੈਨੂੰ ਨਹੀਂ ਹੈਗੀ ਮੰਮੀ ਨੂੰ ਨਹੀਂ ਹੈਗੀ ਹੈ ਨਾ ਫਿਰ ਉੱਥੇ ਮੇਰੀ ਟੀਮ ਦਾ ਹੱਥ ਵਿੱਚ ਆਉਂਦਾ ਹੈ ਅਤੇ ਮੰਮੀ ਲਈ ਉਹ ਫਿਰ ਸਰਪ੍ਰਾਈਜ਼ ਹੁੰਦਾ ਬੋਨਾਂਜ਼ਾ ਹੁੰਦਾ ਅੱਛਾ ਮੇਰੀ ਕੁੜੀ ਉਸ ਤੋਂ ਇਲਾਵਾ ਮੈਂ ਖੁਦ ਵੀ ਕਈ ਵਾਰ ਇਹਨਾਂ ਨੂੰ ਸਟ੍ਰੈਸ ਨਹੀਂ ਦੇਣਾ ਚਾਹੁੰਦੀ ਹੁੰਦੀ ਜਦ ਵੀ ਕੋਈ ਪ੍ਰੋਜੈਕਟ ਰਿਲੇਟਡ ਕੋਈ ਘੱਟ ਵੱਧ ਕਈ ਵਾਰ ਹੁੰਦਾ ਸਾਡੇ 99% ਗੱਲ ਬਣੀ ਹੁੰਦੀ ਆ ਐਂਡ 'ਚ ਜਾ ਕੇ ਉਹ ਡਰੋਪ ਹੋ ਜਾਂਦਾ ਤਾਂ ਮੈਂ ਮੰਮੀ ਨੂੰ ਕਾਫੀ ਚੀਜ਼ਾਂ ਮੈਨੂੰ ਆਏ ਹੁੰਦੀਆਂ ਵੀ ਮੈਂ ਚੋਰੀ ਚੋਰੀ ਆਡੀਸ਼ਨਸ ਦੇ ਦਾਂ ਅਤੇ ਜਦ ਸਭ ਕੁਛ ਪੱਕਾ ਹੋ ਜੂਗਾ ਫਿਰ ਮੰਮੀ ਨੂੰ ਦੱਸੂਗੀ ਕਿਉਂਕਿ ਕਈ ਵਾਰ ਕੀ ਹੁੰਦਾ ਜੇ ਮੈਂ ਪਹਿਲਾਂ ਦੱਸਦਾ ਹੈ ਨਾ ਉਹਨਾਂ ਦੇ ਮਾਇੰਡਸੈਟ 'ਚ ਮੇਰੀ ਮੰਮੀ ਬਹੁਤ ਸੁਪਨੇ ਦੇਖਣ ਲੱਗ ਜਾਂਦੀ ਆ ਅੱਛਾ ਆ ਹੋਊਗਾ ਆਹ ਫਿਲਮ ਆ ਰਹੀ ਇਹਦੇ ਨਾਲ ਫਿਰ ਇੰਨੇ ਫੋਲੋਅਰ ਵਧੂਗੇ ਇੱਥੇ ਪ੍ਰੋਮੋਸ਼ਨ 'ਤੇ ਜਾਏਗੀ ਇਸ ਚੈਨਲ 'ਤੇ ਜਾਏਗੀ ਫਿਰ ਉਹ ਜਦ ਚੀਜ਼ਾਂ ਡਰੋਪ ਹੁੰਦੀਆਂ ਕਿੱਥੇ ਨਾ ਕਿੱਥੇ ਲੱਗਦੀਆਂ ਜਾਏ ਅਤੇ ਮੈਂ ਮੰਮੀ ਨੂੰ ਨੋਰਮਲੀ ਜਦ ਸਭ ਕੁਛ ਫਾਈਨਲ ਹੋ ਜਾਂਦਾ ਉਸ ਤੋਂ ਬਾਅਦ ਦੱਸਦੀ ਜੀ ਜੀ ਸੋ ਤੁਹਾਨੂੰ ਦੋਨਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਤੁਸੀਂ ਇੱਕ ਦੂਸਰੇ ਨੂੰ ਬਹੁਤ ਕੰਪਲੀਮੈਂਟ ਦਿੰਦੇ ਹੋ ਕਿਉਂਕਿ ਕਿਸ ਤਰੀਕੇ ਦੇ ਨਾਲ ਤੁਸੀਂ ਬੈਸਟ ਫਰੈਂਡਸ ਲੱਗ ਰਹੇ ਹੋ ਬੇਸਿਕਲੀ ਨਾ ਮੈਨੂੰ ਤੁਹਾਡੀਆਂ ਗੱਲਾਂ ਤੋਂ ਇੱਦਾਂ ਲੱਗਦਾ ਹੈ ਨਾ ਕਿ ਜਿਸ ਤਰ੍ਹਾਂ ਇੱਕ ਫਰੈਂਡ ਦੇ ਨਾਲ ਗੱਲ ਕਰਦੇ ਨਾ ਕਿ ਹਾਂ ਸ਼ੀ ਇਜ਼ ਮਾਈ ਬੈਸਟ ਫਰੈਂਡ ਸ਼ੀ ਇਜ਼ ਡੂਇੰਗ ਦਿਸ ਸ਼ੀ ਇਜ਼ ਡੂਇੰਗ ਦੈਟ ਸੋ ਉਹ ਬੜਾ ਅੱਛਾ ਹੈ ਤੁਹਾਡਾ ਜਿਹੜਾ ਰਿਸ਼ਤਾ ਹੈ ਬਹੁਤ ਪਿਆਰਾ ਲੱਗ ਰਿਹਾ ਔਰ ਇੱਦਾਂ ਹੋਣਾ ਵੀ ਚਾਹੀਦਾ ਆ ਸੋ ਮੈਂ ਇਹ ਜ਼ਰੂਰ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਕਿਹੜਾ ਜਿਹੜਾ ਪ੍ਰੋਜੈਕਟ ਹੈਗਾ ਦਿਲ ਦੇ ਸਭ ਤੋਂ ਕਰੀਬ ਮੈਨੂੰ ਪਤਾ ਹੈ ਔਖਾ ਕੁਸ਼ਚਨ ਹੈ ਬਟ ਕਿਹੜਾ ਪ੍ਰੋਜੈਕਟ ਹੈ ਜਾਂ ਕਿਹੜਾ ਗਾਣਾ ਹੈ ਜਿਹੜਾ ਸਭ ਤੋਂ ਜ਼ਿਆਦਾ ਦਿਲ ਦੇ ਕਰੀਬ ਹੈ ਦਿਲ ਦੇ ਕਰੀਬ ਸਿਕੰਦਰ 2 ਹੀ ਆ ਮੇਰੇ ਕਿਉਂਕਿ ਇੱਕ ਤਾਂ ਮੇਰੀ ਡੈਬਿਊ ਫਿਲਮ ਆ ਉਹ ਅਤੇ ਡੈਬਿਊ ਫਿਲਮ ਹਮੇਸ਼ਾ ਦਿਲ ਦੇ ਬਹੁਤ ਕਰੀਬ ਹੁੰਦੀ ਆ ਪਲੱਸ ਡੈਬਿਊ ਮੈਂ ਗੁਰੀ ਨਾਲ ਕੀਤਾ ਜੋ ਮੇਰਾ ਬਹੁਤ ਵਧੀਆ ਫਰੈਂਡ ਆ ਅਤੇ ਜਦ ਉਹਨੇ ਪਹਿਲਾਂ ਪੋਸਟਰ ਸ਼ੇਅਰ ਕੀਤਾ ਸੀਗਾ ਮੇਰਾ ਉਦੋਂ ਮੈਨੂੰ ਪਤਾ ਵੀ ਨਹੀਂ ਸੀਗਾ ਕਿ ਮੈਂ ਉਹ ਫਿਲਮ ਕਰਨੀ ਹੈ ਨਹੀਂ ਕਰਨੀ ਹੈ ਨਾ ਸਾਡੀ ਗੱਲ ਵੀ ਨਹੀਂ ਹੋਈ ਸੀ ਉਸ ਬਾਰੇ ਸੋ ਆਈ ਵਾਜ਼ ਵੈਰੀ ਹੈਪੀ ਫੋਰ ਹਿਮ ਹੈ ਨਾ ਮੈਂ ਸ਼ੇਅਰ ਕੀਤਾ ਮੈਂ ਉਹਨੂੰ ਕੰਗਰੈਚੁਲੇਟ ਕੀਤਾ ਵੀ ਕੰਗਰੈਚੁਲੇਸ਼ਨਸ ਤੇਰੀ ਡੈਬਿਊ ਫਿਲਮ ਹੈ ਨਾ ਜੋ ਵੀ ਆ ਸੋ ਆਈ ਵਾਜ਼ ਵੈਰੀ ਹੈਪੀ ਫੋਰ ਮਾਈ ਫਰੈਂਡ ਐਂਡ ਐਂਡ 'ਚ ਆਉਂਦੇ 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 ਸਭ ਕੁਛ ਚੇਂਜ ਹੋਇਆ ਐਂਡ ਆਈ ਵਾਜ਼ ਅ ਪਾਰਟ ਆਫ ਦੈਟ ਫਿਲਮ ਮੇਰੇ ਉਹ ਬਹੁਤ ਦਿਲ ਦੇ ਕਰੀਬ ਆ ਉਹ ਫਿਲਮ ਗੀਤ MP3 ਪੂਰੀ ਫੈਮਲੀ ਮੇਰੀ ਫੈਮਲੀ ਵਰਗੀ ਟੀਮ ਹੈ ਉਹ ਹੈ ਨਾ ਫੈਮਲੀ ਹੀ ਆ ਅਤੇ ਫੈਮਲੀ ਨਾਲ ਕੰਮ ਕਰਨਾ ਬੈਸਟ ਫਰੈਂਡ ਨਾਲ ਡੈਬਿਊ ਕਰਨਾ ਐਂਡ ਦੈਨ ਧੀਰਜ ਰਤਨ ਸਰ ਮਾਨਵ ਸ਼ਾਹ ਸਰ ਯੂ ਨੋ ਵਰਕਿੰਗ ਵਿਦ ਦ ਬੈਸਟ ਪੀਪਲ ਫੋਰ ਮਾਈ ਡੈਬਿਊ ਫਿਲਮ ਸਿਕੰਦਰ 2 ਸੋ ਨਿਕੀਤ ਸਿਕੰਦਰ 2 ਦਾ ਨਾਮ ਆਇਆ ਤਾਂ ਉਹਦੇ 'ਚ ਪਿਆਰੀ ਜਿਹੀ ਕੁੜੀ ਜਿਹੜੀ ਇੰਨੇ ਕਿਊਟਲੀ ਜਿੰਨੇ ਡਾਇਲੋਗ ਬੋਲੇ ਨੇ ਔਰ ਹਰ ਕੋਈ ਜਦੋਂ ਇੰਨੀ ਕੀਤ ਦੇ ਬਾਰੇ ਗੱਲ ਹੁੰਦੀ ਨਾ ਤਾਂ ਇਹਨਾਂ ਦੇ ਡਾਇਲੋਗਸ ਬੋਲ ਕੇ ਕਹਿੰਦੇ ਨੇ ਕਿ ਹਾਂ ਉਹ ਬੋਲੀ ਨਿਕੀਤ ਤੁਹਾਡਾ ਡਾਇਲੋਗ ਜ਼ਰੂਰ ਅਸੀਂ ਚਾਹਵਾਂਗੇ ਕਿ ਮੈਂ ਫੇਸਬੁੱਕ ਤੇ ਕਿੰਨੇ ਅਕਾਊਂਟਸ ਬਣੇ ਬਰੂਦ ਜੱਟੀ ਬਰੂਦ ਜੱਟੀ ਔਰ ਸੀਰੀਅਸਲੀ ਉੱਥੇ ਨਿਕੀਤ ਢਿੱਲੋਂ ਦਾ ਅਗਰ ਅਸੀਂ ਕੁਛ ਵੀ ਡਾਲਦੇ ਤਾਂ ਨਾਲ ਬਰੂਦ ਜੱਟੀ ਜ਼ਰੂਰ ਆਉਂਦਾ ਇੱਕ ਡਾਇਲੋਗ ਸੀਗਾ ਜਿਹੜਾ ਕਾਫੀ ਮਤਲਬ ਟਿਕਟੋਕ ਵੀ ਉਦੋਂ ਸੀਗਾ ਤਾਂ ਉੱਥੇ ਵੀ ਕਾਫੀ ਚੱਲਿਆ ਸੀਗਾ ਦੈਟ ਵਾਜ਼ ਜਿਹੜੇ ਲੱਛਣ ਫੜੇ ਨਾ ਤੂੰ ਬਦਮਾਸ਼ੀਆਂ ਵਾਲੇ ਛੱਡ ਦੇ ਨਹੀਂ ਤਾਂ ਇੱਥੇ ਬਹਿ ਕੇ ਰੋਏਗਾ ਜਿੱਦਣ ਧੱਕੇ ਚੜ ਗਈਆਂ ਮਾਰ ਮਾਰ ਸੈਂਡਲ ਕੰਨਾਂ 'ਚੋਂ ਮੈਲ ਕੱਢ ਦੂੰ ਓਏ ਹੋਏ ਹੋਏ ਮੇਰੀ ਲੇਡੀ ਸਿੰਘਮ ਵਾਲੀ ਕਰਾਰਾ ਇਸ਼ਕਾ ਤੇਰਾ ਜਿਵੇਂ ਭੂਜੀ ਵਰਗਾ ਭੂਜੀਆਂ ਨਾ ਮੂੰਹ ਮਚਾ ਵੀ ਦਿੰਦਾ ਹੁੰਦਾ ਨਾਲੇ ਆ ਜਿਹੜੇ ਤੂੰ ਨਵੇਂ ਜਿਹੇ ਲੱਛਣ ਫੜੇ ਨਾ ਬਦਮਾਸ਼ੀਆਂ ਵਾਲੇ
ਛੱਡ ਦੇ ਮੈਂ ਤਾਂ ਇੱਥੇ ਬਹਿ ਕੇ ਰੋਵਾਂਗਾ ਇਹਦੀ ਡਬਿੰਗ ਵੇਲੇ ਮੈਨੂੰ ਪਤਾ ਹੈ ਕਿਉਂਕਿ ਮੇਰੀ ਪੰਜਾਬੀ ਨਾ ਐਕਸੈਂਟ ਕਿੱਥੇ ਕਿੱਥੇ ਬਹੁਤ ਵੀਅਰਡ ਹੋ ਜਾਂਦੀ ਆ ਕਿਉਂਕਿ ਮੇਰਾ ਬਚਪਨ ਕੇਨੀਆ 'ਚ ਰਿਹਾ ਸੋ ਆਈ ਡੋਂਟ ਹੈਵ ਦੈਟ ਟਿਪੀਕਲ ਪੰਜਾਬੀ ਥਿੰਗ ਅਤੇ ਕਿੱਥੇ ਕਿੱਥੇ ਪ੍ਰੋਨਾਂਸੀਏਸ਼ਨ 'ਚ ਮੈਨੂੰ ਪ੍ਰੋਬਲਮ ਹੁੰਦੀ ਆ ਫਿਰ ਡਬਿੰਗ ਵੇਲੇ ਆ ਰੋਇੰਗਾ ਤਾਂ ਮੈਂ ਬਹੁਤ ਅਟਕੀ ਸੀਗੀ ਰੋਇੰਗਾ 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 ਮਸਾ ਜਾ ਕੇ ਮੈਂ ਇਹਦਾ ਟ੍ਰੇਲਰ ਡਬ ਕੀਤਾ ਫਿਲਮ 'ਚ ਡਬਿੰਗ ਕੀਤੀ ਐਂਡ ਆਈ ਐਮ ਹੈਪੀ ਉਹ ਸੀਨ ਚੱਲਿਆ ਵੈਰੀ ਨਾਈਸ ਅਤੇ ਆਂਟੀ ਤੁਹਾਡੇ ਲਈ ਇਹਨਾਂ ਦਾ ਕਿਹੜਾ ਪ੍ਰੋਜੈਕਟ ਹੈਗਾ ਜਿਹੜਾ ਤੁਹਾਨੂੰ ਬਹੁਤ ਪਸੰਦ ਹੈਗਾ ਕਿ ਹਾਂ ਉਹਦੇ ਵਰਗਾ ਹਰ ਪ੍ਰੋਜੈਕਟ ਹੋਣਾ ਚਾਹੀਦਾ ਹਾਲ ਤੱਕ ਤਾਂ ਇਹੀ ਹੈ ਸਿਕੰਦਰ 2 ਹੀ ਜੀ ਜੀ ਉਸ ਤੋਂ ਬਾਅਦ ਯਾਰਨ ਮੁੱਲੇ ਰਿਟਰਨਸ ਵੀ ਕਾਫੀ ਅੱਛੀ ਹੈ ਜਿਸ ਤਰ੍ਹਾਂ ਉਹਦੇ ਟ੍ਰੇਲਰਸ ਵਗੈਰਾ ਦੇਖੇ ਹੈਗੇ ਇਹਨਾਂ ਦਾ ਫੇਵਰੇਟ ਗਾਣਾ ਹੈ ਚੁੰਨੀਆਂ ਚੁੰਨੀਆਂ ਮੇਰਾ ਫੇਵਰੇਟ ਗਾਣਾ ਹੈ ਉਹਦੇ ਕਿ ਆਹਾ ਚੁੰਨੀਆਂ ਵਰਗਾ ਗਾਣਾ ਅਸੀਂ ਦੋਵੇਂ ਹੀ ਚਾਹੁੰਦੇ ਸੀ ਕਿ ਮੈਂ ਕਦੇ ਕਰਾਂ ਹਨਾ ਵੈਰੀ ਗਰਲਿਸ਼ ਟਾਈਪ ਐਂਡ ਉਹ ਅਦਾਵਾਂ ਵਗੈਰਾ ਸੋ ਆਈ ਰੀਲੀ ਲਵ ਚੁੰਨੀਆਂ ਚੰਨ ਮਾਹੀ ਚੁੰਨੀਆਂ ਰੰਗਾਈ ਜਾਨੀਆਂ ਵੇ ਚੰਨ ਮਾਹੀ ਚੁੰਨੀਆਂ ਰੰਗਾਈ ਜਾਨੀਆਂ ਤੇ ਖਾਬਾਂ ਵਿੱਚ ਸੋਚ ਸੋਚ ਕੇ ਵੇ ਰੰਗ ਤੇਰੇ ਚੀਰਿਆਂ ਦਾ ਔਰ ਮੈਨੂੰ ਲੱਗਦਾ ਹੈ ਕਿ ਅੱਜ ਅਸੀਂ ਜਿਹੜਾ ਵੂਮੈਨਸ ਡੇ ਸਪੈਸ਼ਲ ਅਸੀਂ ਕਰ ਰਹੇ ਹਾਂ ਉਹਦੇ ਲਈ ਤੁਸੀਂ ਬਿਲਕੁਲ ਫਿੱਟ ਸੀਗੇ ਔਰ ਮੈਂ ਦਿਲੋਂ ਚਾਹੁੰਦੀ ਸੀਗੀ ਕਿ ਮੈਂ ਤੁਹਾਡਾ ਜ਼ਰੂਰ ਇੰਟਰਵਿਊ ਕਰਾਂ ਔਰ ਸਪੈਸ਼ਲੀ ਆਂਟੀ ਦੇ ਨਾਲ ਅਤੇ ਮੈਂ ਚਾਹੁੰਦੀ ਸੀਗੀ ਅਸੀਂ ਜ਼ਰੂਰ ਗੱਲ ਕਰੀਏ ਬਿਕੋਜ਼ ਤੁਹਾਡੇ ਫੈਨਸ ਤੁਹਾਡੇ ਨਾਲ ਮਿਲੇ ਹੋਏ ਨੇ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਚਾਹੇ ਉਹ ਤੁਹਾਨੂੰ ਸਕਰੀਨ ਤੇ ਦੇਖਦੇ ਨੇ ਪਰ ਆਂਟੀ ਨਾਲ ਮਨ ਲੱਗਦਾ ਕਿ ਪਹਿਲੀ ਵਾਰ ਮਿਲੇ ਨੇ ਹਨਾ ਸਾਰੇ ਮੰਮੀ ਨੂੰ ਔਨ ਸਕਰੀਨ ਵੀ ਦੇਖਿਆ ਸਿਕੰਦਰ ਚ ਜੇ ਤੁਹਾਨੂੰ ਯਾਦ ਹੋਵੇ ਸਿਕੰਦਰ 2 ਯੈਸ ਮੈਂ ਉਹਦੇ ਚ 2 ਸਕਿੰਟ ਲਈ ਆਈ ਆ ਬਟ ਕਿਹੜਾ ਇਨਸਾਨ ਹੈ ਕਿ ਜਿਸਨੇ ਸਿਕੰਦਰ 2 ਦੇਖੀ ਔਰ ਮੈਨੂੰ ਫੋਨ ਕਰਕੇ ਨਹੀਂ ਕਿਹਾ ਕਿ ਆਂਟੀ ਤੁਸੀਂ ਵੀ ਉਸ ਵਿੱਚ ਸੀ ਮੈਨੂੰ ਕੋਈ ਫੋਨ ਨਹੀਂ ਆਇਆ ਮੰਮੀ ਨੂੰ ਫੋਨ ਆ ਰਿਹਾ ਆਂਟੀ ਤੁਸੀਂ ਵੀ ਆਂਟੀ ਤੁਸੀਂ ਵੀ ਕਈ ਲੋਕ ਤਾਂ ਕਹਿੰਦੇ ਤੁਸੀਂ ਸਿਕੰਦਰ 2 ਚ ਸੀਗੇ ਬੇਟਾ ਉਹਦੇ ਚ ਸੀਗੇ ਮੈਂ ਕਿਹਾ ਹਾਂ ਉਹ ਮੇਰੀ ਬੇਟੀ ਦੀ ਅੱਛਾ ਉਹ ਤੁਹਾਡੀ ਬੇਟੀ ਕਿਹੜੀ ਹੈ ਫਿਰ ਮੈਂ ਦੱਸਿਆ ਜਿਹੜੀ ਗੁਰੀ ਨਾਲ ਹੈ ਨਿੱਕੀ ਉਹ ਮੇਰੀ ਬੇਟੀ ਸੋ ਮੇਰਾ ਇਹ ਮਕਸਦ ਇਹੀ ਸੀਗਾ ਤੁਹਾਡੇ ਮੂੰਹ ਤੋਂ ਕਢਵਾਉਣ ਦਾ ਕਿ ਸਾਰਿਆਂ ਨੂੰ ਦੱਸੋ ਜ਼ਰਾ ਕਿ ਤੁਸੀਂ ਉਹ ਫਿਲਮ 'ਚ ਆਏ ਸੀਗੇ ਔਰ ਬੜਾ ਅੱਛਾ ਪਿਆਰਾ ਜਿਹਾ ਆਂਟੀ ਦਾ ਕਰੈਕਟਰ ਸੀਗਾ ਚਾਹੇ ਉਹ ਛੋਟਾ ਜਿਹਾ ਸੀਗਾ ਬਟ ਇੱਕ ਵਧੀਆ ਛਾਪ ਛੱਡ ਕੇ ਗਿਆ ਬਿਲਕੁਲ ਛਾਪ ਛੱਡ ਕੇ ਗਿਆ ਸੱਚੀ ਮੇਰੇ ਨਾਲ ਵੱਧ ਛਾਪ ਛੱਡ ਕੇ ਮੈਂ ਪੂਰੀ ਫਿਲਮ 'ਚ ਆ ਪਰ ਮੈਨੂੰ ਕਿਸੇ ਨੇ ਨਹੀਂ ਪੁੱਛਿਆ ਜੇ ਮੈਂ ਇਹਨਾਂ ਨੂੰ ਪੁੱਛਿਆ ਜੀ ਬਿਲਕੁਲ ਸੋ ਇਹ ਬਹੁਤ ਹੀ ਪਿਆਰਾ ਮੈਂ ਕਿਹਾ ਨਾ ਡੈਡਲੀ ਕੰਬੀਨੇਸ਼ਨ ਹੈ ਤੁਹਾਡੇ ਦੋਨਾਂ ਦਾ ਸੋ ਇਹ ਬੜਾ ਪਿਆਰਾ ਕੰਬੀਨੇਸ਼ਨ ਹੈ ਇਹਨੂੰ ਇੱਦਾਂ ਹੀ ਬਰਕਰਾਰ ਰੱਖੋ ਔਰ ਜਿਵੇਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਅਸੀਂ ਵੂਮੈਨਸ ਡੇ ਸਪੈਸ਼ਲ ਮਨਾ ਰਹੇ ਹਾਂ ਸੋ ਇਹ ਅੱਜ ਦੀ ਸਾਡੀ ਵੂਮੈਨ ਜਿਨ੍ਹਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਆਪਣੀ ਲਾਈਫ ਨੂੰ ਇੰਨੀਆਂ ਜ਼ਿਆਦਾ ਚੀਜ਼ਾਂ ਦੇ ਵਿੱਚੋਂ ਕੱਢ ਕੇ ਇੱਥੇ ਤੱਕ ਲੈ ਕੇ ਆਏ ਨੇ ਸੋ ਨਿਕੀਤ ਮੈਂ ਸਟਰਗਲ ਦੇ ਬਾਰੇ ਜ਼ਰੂਰ ਪੁੱਛਣਾ ਚਾਹਾਂਗੀ ਕਿਉਂਕਿ ਹਰ ਇੱਕ ਨੂੰ ਲੱਗਦਾ ਹੈ ਕਿ ਜਿਹੜੀਆਂ ਹੀਰੋਇਨਸ ਹੁੰਦੀਆਂ ਨੇ ਜਿਹੜੀਆਂ ਐਕਟਰਸ ਹੁੰਦੀਆਂ ਨੇ ਉਹਨਾਂ ਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ ਬਸ ਸੋਹਣੇ ਦਿਖਣਾ ਚਾਹੀਦਾ ਹੈ ਅਤੇ ਫਿਲਮਾਂ ਮਿਲ ਜਾਂਦੀਆਂ ਨੇ ਮੈਂ ਜਿੱਥੇ ਤੱਕ ਇਹ ਚੀਜ਼ਾਂ ਸੁਣੀਆਂ ਨੇ ਪਰ ਜਿੰਨਾ ਮੈਂ ਤੁਹਾਡੇ ਬਾਰੇ ਸਟੱਡੀ ਕੀਤਾ ਜਿੰਨਾ ਮੈਂ ਤੁਹਾਨੂੰ ਕੋਸ਼ਿਸ਼ ਕੀਤੀ ਹੈ ਜਾਣਨ ਦੀ ਉਹ 'ਚ ਮੈਂ ਬਹੁਤ ਸਟਰਗਲ ਤੁਹਾਡੀ ਲਾਈਫ ਦੇ ਵਿੱਚ ਦੇਖਿਆ ਚਾਹੇ ਉਹ ਟਾਈਮ ਪੀਰੀਅਡ ਥੋੜ੍ਹਾ ਹੋਵੇ ਭਾਵੇਂ ਕਿਸ ਤਰੀਕੇ ਦਾ ਵੀ ਪਰ ਤੁਹਾਡਾ ਸਟਰਗਲ ਬਹੁਤ ਸੀਗਾ ਸੋ ਮੈਂ ਜ਼ਰੂਰ ਚਾਹਾਂਗੀ ਕਿ ਜਿਹੜੇ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਹੁੰਦਾ ਹੈ ਕਿ ਸੋਹਣੀਆਂ ਕੁੜੀਆਂ ਨੂੰ ਜਲਦੀ ਕੰਮ ਮਿਲ ਜਾਂਦਾ ਉਹ ਜ਼ਰੂਰ ਤੁਸੀਂ ਆਪਣੇ ਸਟਰਗਲ ਦੇ ਬਾਰੇ ਥੋੜ੍ਹਾ ਜਿਹਾ ਦੱਸ ਕੇ ਜ਼ਰੂਰ ਕਲੀਅਰ ਕਰੋ ਜੇ ਮੈਂ ਆਪਣੀ ਜੋ ਵੀ ਮੇਰੀ ਹੁਣ ਤੱਕ ਲਾਈਫ ਹੈਗੀ ਆ ਜਿੰਨਾ ਕੁ ਮੈਂ ਕੰਮ ਕੀਤਾ ਇਫ ਆਈ ਲੁੱਕ ਇਟ ਐਜ਼ ਜੇ ਮੈਂ ਉਹਨੂੰ ਐਜ਼ ਅ ਸਟੋਰੀ ਦੇਖਦੀ ਹਾਂ ਮੈਨੂੰ ਲੱਗਦਾ ਹੈ ਮੈਂ ਕਿੰਨਾ ਸਟਰਗਲ ਕੀਤਾ ਬਟ ਮੈਨੂੰ ਕਦੇ ਫੀਲ ਨਹੀਂ ਹੋਇਆ ਕਿ ਮੈਂ ਸਟਰਗਲ ਕੀਤਾ ਕਿਉਂਕਿ ਐਕਟਿੰਗ ਇਜ਼ ਸਮਥਿੰਗ ਦੈਟ ਆਈ ਇੰਜੋਏ ਅਤੇ ਜਦ ਆਪਾਂ ਕੁਛ ਇੰਜੋਏ ਕਰਦੇ ਹਾਂ ਉਹਦੇ ਵਾਸਤੇ ਅਪਸ ਐਂਡ ਡਾਊਨਸ ਜਿੰਨੇ ਮਰਜ਼ੀ ਆਉਂਦੇ ਆ ਤੁਸੀਂ ਇੰਜੋਏ ਕਰਦੇ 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 ਹੋ ਹੈ ਨਾ ਮੈਨੂੰ ਲੱਗਦਾ ਅੱਜ ਤੱਕ ਮੈਂ ਇੰਨੇ ਆਡੀਸ਼ਨਸ ਭੇਜੇ ਨਾ ਵੈਬ ਸੀਰੀਜ਼ ਫਿਲਮਸ ਵਗੈਰਾ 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 ਹੈ ਨਾ ਬਹੁਤ ਵਾਰ ਰਿਜੈਕਸ਼ਨਸ ਆਉਂਦੀਆਂ ਨੇ ਠੀਕ ਹੈ ਦਿਲ ਵੀ ਟੁੱਟਦਾ ਬਟ ਦ ਥਿੰਗ ਇਜ਼ ਜਿੰਨੀ ਵਾਰ ਵੀ ਮੈਂ ਆਡੀਸ਼ਨ ਭੇਜਿਆ ਮੈਂ ਉਹ ਇੰਜੋਏ ਕਰਕੇ ਭੇਜਿਆ ਲਾਈਕ ਆਈ ਐਮ ਗੈਟਿੰਗ ਟੂ ਐਕਟ ਹੈ ਨਾ ਭਾਵੇਂ ਉਹ ਆਡੀਸ਼ਨ 'ਚ ਹੀ ਮੈਂ ਐਕਟ ਕਰ ਰਹੀ ਹਾਂ ਅਤੇ ਮੈਨੂੰ ਐਕਟ ਕਰਨ ਨੂੰ ਮਿਲ ਰਿਹਾ ਮੈਂ ਉਹ ਕਰ ਰਹੀ ਹਾਂ ਅਤੇ ਮੈਂ ਭੇਜ ਦਿੰਦੀ ਹਾਂ ਹੈ ਨਾ ਰਿਜੈਕਸ਼ਨਸ ਆਉਂਦੀਆਂ ਹਰ ਫੀਲਡ 'ਚ ਤੁਸੀਂ ਚੱਲ ਜਾਓ ਰਿਜੈਕਸ਼ਨਸ ਆਉਂਦੀਆਂ ਬਟ ਆਈ ਥਿੰਕ ਜਿਹੜਾ ਫਾਰਮੂਲਾ ਮੇਰੇ ਲਈ ਕੰਮ ਕਰਦਾ ਉਹ ਆਇਆ ਕਿ ਮੈਂ ਇੰਜੋਏ ਕਰਦੀ ਹਾਂ ਅਤੇ ਇੰਜੋਏ ਕਰਦੇ ਕਰਦੇ ਸਭ ਕੁਛ ਕਰ ਜਾਂਦੀ ਹਾਂ ਤਾਂ ਮੈਨੂੰ ਇੰਨਾ ਫੀਲ ਨਹੀਂ ਹੁੰਦਾ ਕਿ ਮੈਂ ਸਟਰਗਲ ਕੀਤੀ ਆ ਬਟ ਹਾਂ ਜੇ ਦੇਖਿਆ ਜਾਏ ਤਾਂ ਹੈਗੀ ਆ ਕਿੰਨੀ ਵਾਰ ਹੁੰਦਾ ਵੀ ਯੂ ਨੋ ਹੁਣ ਤਾਂ ਟੱਚ ਵੁੱਡ ਚੀਜ਼ਾਂ
ਅੱਛੀਆਂ ਚੱਲ ਪਈਆਂ ਬਟ ਇਨੀਸ਼ੀਅਲੀ ਐਂ ਹੁੰਦਾ ਸੀਗਾ ਵੀ ਆਡੀਸ਼ਨਸ ਭੇਜ ਰਹੇ ਹਾਂ ਕੁਛ ਨਹੀਂ ਬਣ ਰਿਹਾ I made my debut when I was 17 hai na us to pehla gal aa si ki nahi yaar jawakdi aa jawakdi nu kivein assi main lead te aayi le aayi hai na oh confidence nahi hunda ki aha film nu pull kar lungi ki nahi kar lungi hai na te KV paaji ne upar osa dikhaya mere ch unna ne mainu first mauka ditta pavein gaanyan ch vi unna ne pehla mauka ditta fir film ch vi pehla mauka ditta ਜਿਸ ਬੇਸਿਸ 'ਤੇ ਮੈਨੂੰ ਅੱਗੇ ਕੰਮ ਮਿਲਿਆ ਹੈ ਨਾ ਅਤੇ ਉਹ ਏਜ ਮੇਰੀ ਇਹੋ ਜਿਹੀ ਸੀਗੀ ਕਿ ਭਾਵੇਂ ਮੈਂ ਟੈਲੈਂਟਡ ਹੈਗੀ ਨਹੀਂ ਹੈਗੀ ਬਟ ਉਹ ਏਜ ਕਰਕੇ ਕਾਫੀ ਵਾਰ ਰਿਜੈਕਸ਼ਨ ਆਉਂਦੀ ਸੀ ਕਿ ਨਹੀਂ ਹਲੇ ਜਵਾਕੜੀ ਆ ਅਤੇ ਦਿਲ ਟੁੱਟਦਾ ਹੈ ਬਟ ਆਈ ਐਮ ਜਸਟ ਗੋਇੰਗ ਵਿਦ ਦ ਫਲੋ ਹਾਂ ਇਹ ਤਾਂ ਹੈ ਬਟ ਤੁਸੀਂ ਹਮੇਸ਼ਾ ਸਾਰਿਆਂ ਨੂੰ ਇਹ ਜ਼ਰੂਰ ਕਿਹਾ ਹੈ ਆਪਣੇ ਪ੍ਰੋਜੈਕਟ ਤੋਂ ਬਾਅਦ ਕਿ ਹਾਲੇ ਇਹ ਸਿਰਫ ਟ੍ਰੇਲਰ ਹੈ ਅਤੇ ਥੋੜ੍ਹੀ ਠੰਡ ਰੱਖ ਪ੍ਰੋਜੈਕਟ ਸਾਰਾ ਕਨਸੀਵ ਕੀਤਾ ਬਣਾਇਆ ਤੇ ਮਿਹਨਤ ਕੀਤੀ ਹੈ ਮੇਰੇ ਕਲਾਸਮੇਟਸ ਨੇ ਸੋ ਵੀ ਆਰ ਵੈਰੀ ਗੁੱਡ ਫਰੈਂਡਸ ਹੈ ਨਾ ਤੇ ਜਦ ਆਪਣੇ ਨਾਲ ਦੇ ਟੀਮ ਵਾਲੇ ਕੁਛ ਕਰਦੇ ਨੇ ਅਤੇ ਅਸੀਂ ਉਹਦਾ ਹਿੱਸਾ ਹੋਈਏ ਫਿਰ ਉਹ ਪ੍ਰੋਜੈਕਟ ਆਪਣੇ ਆਪ ਆਪਣਾ ਹੀ ਹੋ ਜਾਂਦਾ ਇਸ ਤੋਂ ਪਹਿਲਾਂ ਮੈਂ ਕਿੰਨੇ ਗਾਣੇ ਕੀਤੇ ਆ ਐਂਡ ਆਉਂਦੇ ਆ ਜਾਂਦੇ ਆ ਹੈ ਨਾ ਬਟ ਇਸ ਟੀਮ ਨਾਲ ਪੂਰਾ ਆਇਆ ਵੀ ਨਹੀਂ ਆਪਾਂ ਕੰਮ ਚੱਕ ਕੇ ਰੱਖਣਾ ਹੈ ਵੀ ਤੁਹਾਡੀ ਕੰਪਨੀ ਮੇਰੀ ਕੰਪਨੀ ਹੈ ਨਾ ਤੁਹਾਡਾ ਪ੍ਰੋਜੈਕਟ ਮੇਰਾ ਪ੍ਰੋਜੈਕਟ ਫਿਰ ਉਹਦੇ 'ਚ ਮੈਂ ਆਈ ਵੀ ਸੀਗੀ ਉੱਤੋਂ ਫਿਰ ਯੂ ਨੋ ਹਿੰਮਤ ਨੇ ਸੋਚਿਆ ਵੀ ਆਪਾਂ ਠੰਡ ਰੱਖ ਕਰਦੇ ਹਾਂ ਕਿਉਂਕਿ ਡੇਟ ਸਾਨੂੰ ਸਮਝ ਹੀ ਨਹੀਂ ਆ ਰਹੀ ਸੀ ਅਸੀਂ ਕਦੋਂ ਰਿਲੀਜ਼ ਕਰੀਏ ਬਸ ਫਿਰ ਅਸੀਂ ਉਦੋਂ ਦਾ ਬਸ ਸਭ ਨੂੰ ਆਹੀ ਬੋਲੀ ਗਏ ਠੰਡ ਰੱਖੋ ਆ ਜੂਗਾ ਤੇ ਆਡੀਓ ਰਿਲੀਜ਼ ਹੋ ਗਿਆ ਹੈ ਵੀਡੀਓ ਵੀ ਕਦੇ ਦਿਨ 'ਚ ਆ ਜਾਏਗਾ ਉਦੋਂ ਤੱਕ ਠੰਡ ਰੱਖੋ ਅੱਛਾ ਨਿੱਕੀ ਜਿਵੇਂ ਤੁਸੀਂ ਕਿਹਾ ਕਿ ਤੁਹਾਡੇ ਬੈਸਟ ਫਰੈਂਡਸ ਨੇ ਸਾਰੇ ਜਿਹਨਾਂ ਨਾਲ ਤੁਸੀਂ ਹੁਣ ਕੰਮ ਕਰ ਰਹੇ ਹੋ ਨਿੱਕੀ ਤਾਂ ਆਪਣੇ ਫਰੈਂਡਸ ਲਈ ਬਦਲੀ ਕਿ ਨਹੀਂ ਮੈਂ ਆਪਣੇ ਕਿੱਥੇ ਨਾ ਕਿੱਥੇ ਜਿਹੜੇ ਸਾਡੇ ਰਿਲੇਟਿਵਸ ਨੇ ਉਹਨਾਂ ਲਈ ਮੈਂ ਮੇ ਵੀ ਬਦਲ ਜਾਂ ਕਦੇ ਜਾ ਕੇ ਕਿਉਂਕਿ ਮੇਰੀ ਲਾਈਫ 'ਚ ਉਹ ਇੱਕ ਫੇਜ਼ ਆਇਆ ਸੀ ਜਿੱਥੇ ਫੈਮਿਲੀ ਜਾਂ ਰਿਲੇਟਿਵਸ ਇੰਨਾ ਨਹੀਂ ਖੜ੍ਹੇ ਹੋਏ ਪਰ ਜਿਹੜੇ ਮੇਰੇ ਦੋਸਤ ਨੇ ਮੇਰੇ ਦੋਸਤ ਹਮੇਸ਼ਾ ਮੇਰੇ ਨਾਲ ਖੜ੍ਹੇ ਹੋਏ ਆ ਜਦ ਮੇਰੇ ਡੈਡ ਬਿਮਾਰ ਹੋਏ ਸੀ ਮੰਮੀ ਕੇਨੀਆ ਸੀਗੀ ਸ਼ੀ ਵਾਜ਼ ਆਊਟ ਆਫ ਕੰਟਰੀ ਅਤੇ ਮੈਂ ਇਕੱਲੀ ਸੀਗੀ ਮੈਂ ਕਦੇ ਹੋਸਪਿਟਲ ਨਹੀਂ ਸੀ ਗਈ ਮੈਨੂੰ ਕੁਛ ਨਹੀਂ ਸੀ ਪਤਾ ਕੀ ਕਿਵੇਂ ਕਰਨਾ ਨਹੀਂ ਕਰਨਾ ਹੈ ਨਾ ਐਂਡ ਓਨੈਸਟਲੀ ਉਸ ਟਾਈਮ 'ਤੇ ਮੇਰੇ ਕੋਲ ਪੈਸੇ ਵੀ ਨਹੀਂ ਸੀਗੇ ਰਾਤੋਂ ਰਾਤ ਮੈਂ ਡੈਡ ਨੂੰ ਐਂਬੂਲੈਂਸ ਕਰਾ ਕੇ ਹੋਸਪਿਟਲ ਲੈ ਕੇ ਗਈ ਐਡਮਿਟ ਕਰਾਇਆ ਅਤੇ ਉਦੋਂ ਮੈਨੂੰ ਯਾਦ ਆ ਮੇਰੇ ਦੋਸਤ ਸੀਗੇ ਜਿਹੜੇ ਮੇਰੇ ਨਾਲ ਖੜ੍ਹੇ ਹੋਏ ਨੇ ਮੇਰੇ ਨਾਲ ਬਲੱਡ ਬੈਂਕ ਜਾਣਾ ਆਉਣਾ ਉੱਥੋਂ ਹੈ ਨਾ ਅਤੇ ਆਹ ਸਾਰੀਆਂ ਚੀਜ਼ਾਂ ਜਿਹੜੇ ਮੇਰੇ ਦੁੱਖ 'ਚ ਮੇਰੇ ਨਾਲ ਖੜ੍ਹੇ ਹੋਏ ਸੀ ਉਹਨਾਂ ਲਈ ਮੈਂ ਕਦੇ ਵੀ ਨਹੀਂ ਚੇਂਜ ਹੋ ਸਕਦੀ ਦੂਜਿਆਂ ਲਈ ਭਾਵੇਂ ਮੈਂ ਹੋ ਜਾਂ ਕੱਲ੍ਹ ਨੂੰ ਤੁਸੀਂ ਮੈਨੂੰ ਬੋਲੋ ਹਵਾ ਖਰਾਬ ਹੋ ਗਈ ਪਰ ਜਿਹੜੇ ਮੇਰੇ ਨਾਲ ਸੀਗੇ ਮੇਰੇ ਡਾਊਨਫੋਲ 'ਚ ਜਾਂ ਮੇਰੇ ਦੁੱਖ ਵਾਲੇ ਟਾਈਮ 'ਚ ਉਹਨਾਂ ਲਈ ਨਹੀਂ ਮੈਂ ਕਦੇ ਚੇਂਜ ਹੋਣਾ ਤੇ ਜੇ ਮੈਂ ਹੋ ਗਈ ਫਿਰ ਉਹ ਮੇਰੇ ਤੇ ਲਾਣਤ ਹੈ ਕਿ ਜੀ ਬਿਲਕੁਲ ਬਿਲਕੁਲ ਨਿਕੀਤ ਔਰ ਨਿਕੀਤ ਦੀ ਜਿਸ ਤਰ੍ਹਾਂ ਦੀ ਪਰਸਨੈਲਿਟੀ ਹੈ ਨਾ ਇਹ ਇਤਨੀ ਪੋਜ਼ਿਟਿਵ ਵਾਈਬਸ ਨੇ ਨਿਕੀਤ ਦੇ ਕੋਲ ਕਿ ਤੁਸੀਂ ਜਦੋਂ ਮੈਂ ਇਹਨਾਂ ਦੇ ਫੈਨਸ ਨੂੰ ਕਹਿਣਾ ਚਾਹਾਂਗੀ ਕਿ ਅਸੀਂ ਜਦੋਂ ਨਿਕੀਤ ਦੇ ਕੋਲ ਬੈਠੇ ਹੁੰਦੇ ਨਾ ਇੱਕ ਬੜਾ ਨਿੱਘ ਜਿਹਾ ਲੱਗਦਾ ਕਿ ਹਾਂ ਬੜੀ ਕਾਮਲੀ ਹਰ ਚੀਜ਼ ਨੂੰ ਟੈਕਲ ਕਰਦੇ ਆ ਥੈਂਕ ਯੂ ਸੋ ਮੱਚ ਨਿਕੀਤ ਤੁਸੀਂ ਟਾਈਮ ਕੱਢਿਆ ਸਾਡੇ ਲਈ ਔਰ ਥੈਂਕ ਯੂ ਸੋ ਮੱਚ ਆਂਟੀ ਤੁਹਾਡੇ ਲਈ ਵੀ ਕਿ ਤੁਸੀਂ ਸਾਡੇ ਕੋਲ ਮਤਲਬ ਅਸੀਂ ਤੁਹਾਡੇ ਕੋਲ ਆਏ ਥੈਂਕ ਯੂ ਸੋ ਮੱਚ ਤੁਹਾਨੂੰ ਲੱਗਿਆ ਕਿ ਮੇਰੀ ਜਰਨੀ ਅਤੇ ਸਾਡਾ ਜਿਹੜਾ ਬੌਂਡ ਹੈਗਾ ਉਹ ਤੁਸੀਂ ਸ਼ੇਅਰ ਕਰ ਸਕਦੇ ਹੋ ਆਪਣੀ ਆਡੀਅੰਸ ਬਿਲਕੁਲ ਮੈਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਵੂਮੈਨਸ ਡੇ ਦੇ ਉੱਤੇ ਮੈਨੂੰ ਲੱਗਦਾ ਸੀਗਾ ਕਿ ਤੁਹਾਡਾ ਇਹ ਜਿਹੜਾ ਫੇਜ਼ ਹੈ ਜੋ ਵੀ ਤੁਸੀਂ ਹੁਣ ਤੱਕ ਫੇਸ ਕਰਕੇ ਆਏ ਹੋ ਉਸ ਨੂੰ ਔਰ ਤੁਹਾਡੀ ਪਰਸਨੈਲਿਟੀ ਨੂੰ ਦਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਸੋ ਥੈਂਕ ਯੂ ਸੋ ਮੱਚ ਵਾਂਸ ਅਗੇਨ ਥੈਂਕ ਯੂ ਸੋ ਮੱਚ ਤੁਹਾਡਾ ਸਾਰਿਆਂ ਦਾ ਵੀ ਕਿ ਤੁਸੀਂ ਸਾਡੇ ਇਸ ਇੰਟਰਵਿਊ ਨੂੰ ਕਾਫੀ ਜਿਹੜਾ ਹੈ ਇੰਜੋਏ ਕੀਤਾ ਹੋਏਗਾ ਔਰ ਇਹ ਐਪੀਸੋਡ ਜਿਹੜਾ ਹੈਗਾ ਸਾਡਾ ਵੂਮੈਨਸ ਡੇ ਸਪੈਸ਼ਲ ਸੀਗਾ ਸੋ ਉਹਨਾਂ ਸਾਰੀਆਂ ਵੂਮੈਨਸ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ ਔਰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਮਕਸਦ ਜ਼ਰੂਰ ਰੱਖਣਾ ਚਾਹੀਦਾ ਕਿ ਆਪਣੇ ਲਈ ਜੀਣ ਤੋਂ ਪਹਿਲਾਂ ਆਪਣੇ ਨਾਲਦਿਆਂ ਲਈ ਯਾਨੀ ਕਿ ਆਪਣੀ ਫੈਮਿਲੀ ਲਈ ਜ਼ਰੂਰ ਜੀਣਾ ਚਾਹੀਦਾ ਮੈਨੂੰ ਲੱਗਦਾ ਉਹ 'ਚ ਬਹੁਤ ਜ਼ਿਆਦਾ ਮਜ਼ਾ ਆਉਂਦਾ ਸੋ ਇਸ ਤਰੀਕੇ ਦੇ ਨਾਲ ਹੀ ਅੱਜ ਅਸੀਂ ਮਿਲੇ ਨਿਕੀਤ ਢਿੱਲੋਂ ਨੂੰ ਅਗਲੀ ਵਾਰ ਸਪੈਸ਼ਲ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ ਤਦ ਤੱਕ ਦੀ ਬਾਏ